दैनिक सवेरा अंधेरे से उजाले की ओर। मुख्य संसदीय सचिव केडी भंडारी ने दुआबा चौक के नजदीक श्री गुरु रविदास धार्मिक सभा के पदाधिकारियों को लंगर हॉल के लिए 1,00,000 रूपये का चेक भेंट किया। इस मौके पर पार्षद भगवंत प्रभाकर, मलकीत सतपाल शर्मा, हरीश सतीजा, राजीव अरोड़ा, महेश कालिया सहित अन्य लोग भी मौजूद थे। ਜਿਹਨਾਂ ਨੇ ਪਿਛਲੇ ਦਿਨੀ ਭੰਡਾਰੀ ਸਾਹਿਬ ਨੂੰ ਆਪਾਂ ਗੁਜ਼ਾਰਿਸ਼ ਕੀਤੀ ਸੀ ਸਾਰਿਆਂ ਨਾਲ ਮਿਲ ਕੇ ਕਿ ਜੋ ਇੱਥੇ ਥੋੜ੍ਹਾ ਜਿਹਾ ਗਰੀਬ ਇਲਾਕਾ ਹੈ ਮੁਹੱਲਾ ਮਾਇਕਾ ਨੂੰ ਜਿੱਥੇ ਮੈਨੂੰ ਵੱਡੇ ਪੈਲਸਾਂ 'ਚ ਜਾ ਕੇ ਪ੍ਰੋਗਰਾਮ ਕਰਨੇ ਫਿਲਮ ਨਹੀਂ ਕਰ ਸਕਦੇ ਪਰ ਗੁਰਦੁਆਰੇ ਵਿੱਚ ਜਗ੍ਹਾ ਸੀ ਮਤਲਬ ਨਾਲ ਥੋੜ੍ਹੀ ਜਗ੍ਹਾ ਮਿਲੀ ਸੀ ਉਹਦੇ ਵਿੱਚ ਉੱਪਰ ਵੀ ਜਿਹੜਾ ਜੱਜ ਘਰ ਬਣਾਇਆ ਜਾ ਸਕਦਾ ਸੀ ਜੋ ਗਰੀਬ ਪਰਿਵਾਰਾਂ ਵਾਸਤੇ ਬੱਚਿਆਂ ਨੂੰ ਵਿਆਹ ਸ਼ਾਦੀ ਦੇ ਜਾਂ ਹੋਰ ਕਿਸੇ ਕੰਮ ਲਈ ਉਹ ਕਰ ਰਿਹਾ ਹੋਵੇ ਬਧਾਈ ਵੀ ਦਿੰਦਾ ਮੈਂ ਤੁਹਾਡੀ ਜਿਹੜੀ ਸੰਸਥਾ ਹੈ, ਤੁਹਾਡੀ ਜਿਹੜੀ ਕਮੇਟੀ ਹੈ, ਇਹ ਬਹੁਤ ਹੀ ਜਿਸ ਤਰ੍ਹਾਂ ਭਾਰਤ ਸਾਹਿਬ ਨੇ ਕਿਹਾ ਬਹੁਤ ਹੀ ਇਮਾਨਦਾਰ ਲੋਕਾਂ ਦੀ ਕਮੇਟੀ ਹੈ ਜਿਹੜੇ ਕਿ ਆਪਣੇ ਮਿਹਨਤ ਦੀ ਕਮਾਈ ਦੇ ਵਿੱਚੋਂ ਜਥਾ ਜੋ ਕੇ ਪੈ ਇਕੱਠੇ ਕਰਕੇ ਇਸ ਸਥਾਨ ਨੂੰ ਬਹੁਤ ਹੀ ਵਧੀਆ ਬਣਾ ਰਿਹਾ ਹੈ। ਔਰ ਜੋ ਤੁਹਾਡੀ ਸੋਚ ਹੈ ਕਿ ਗਰੀਬ ਲੋਕਾਂ ਵਾਸਤੇ ਸਥਾਨ ਵਧੀਆ ਬਣੇ ਉਹਦੇ ਉੱਪਰ ਮੈਂ ਵੀ ਪਹਿਰਾ ਲਾਉਂਦਾ, ਮੈਂ ਤੁਹਾਨੂੰ ਵਿਸ਼ਵਾਸ ਲਾਉਂਦਾ ਹੈ। ਕੋਈ ਮੈਂਬਰ ਦਲ ਦੇ ਨਾਤੇ ਤੁਹਾਨੂੰ ਲੋਕ ਇਸ ਚੀਜ਼